in the Lancet medical journals, the pollutant. एनसीआर के साथ साथ दूसरे शहरों में भी प्रदूषण का लेवल बढ़ता जा रहा है और बच्चों को सबसे ज्यादा परेशानी होती है। पॉल्यूशन एमिनेटिंग फ्रॉम पंजाब एंड हरियाणा। आज एनजीटी ने जब फटकार लगाई तो दिल्ली के सरकारी मुलाजिम आई थी कोई पहलियां नहीं, हालांकि सरकार ने कोई बना कुछ नहीं वजह से जिसने वातावरण प्रदूषण कर देता है। किसान नाड़ मेरा निवेदन है कि वे इसे कभी न भूलें कि वे पहले भारतीय हैं और तब कुछ और। हमारी जनता में उत्साह और लगन है और हमारे लोग देश को मजबूत बनाने के लिए बड़ी से बड़ी कुर्बानी करने को हमेशा तैयार हैं। जेकर असीं पिछली गल करिए किसान दी तां जदों पैदावार बहुत ज़्यादा घट सी उदों किसान जय किसान जय किसान दे नारे लाए जांदे सी। खून पसीने दी मेहनत दे नाल किसान ने पैदावार वधाई अनाज दी, तां हुण प्रदूषण जे ज़्यादा फैलन रहा ते इहदे विच पता नहीं क्यों प्रशासन नूं सारा ही किसान ही कसूरवार दिख रहा। पंजाब पंज दरियावां दी धरती दे वजों जाणिआ जांदा रहा। पंजाब की पहचान इतों का किसान, इतों की फसल, इतों की उपज के तौर पर रही है। पंजाब उन्हों गुरुआ की धरती है जिन्होंने सानू संदेश दिता कि पवन गुरु पाणी पिता माता धरत महत। तो उसके पीछे बहुत बड़ा संदेश है कि असं इन चीज़ों को सामभ के रखिए कि साढ़े वास्ते कितने महत्वपूर्ण है। जो असं झोने की कटाई करते हैं साड़ी मजबूरी क्यों अग लाने, असं क्यों अग लगाने, अग इस करके लाने असी फसल लैनी होंगी सब्जी की। सब्जी की फसल लैन के कारण सानू ये झोने की पराली में अग लानी पैंती है। अगर असी झोने की पराली में अग ना लवेंगे तो साढ़े खेत चंगी तरह नहीं बनते, उस फसल उपजाऊ नहीं हो सकती सब्जी की। इस कारण सानू पराली में अग लानी ही पैंती है। रोज़ आस पास वाले किसान मेरे को आते हैं अग लगा प्रेफर करते, लेकिन मैं उसनों अवॉइड ही कर दिना। कोई यो जे सब्जी बीज उन्होंने को टाइम घट हों, प्रेफरेंस यो ही देंगे किसान के उपड़ा बड़ा गला दिए जमीन फ्री हो जाए। जेकर असी मान लो कि ये असी पराली गालते हैं, पराली वास्ते सानू एक मिक्सर खरीदना पेगा। मिक्सर खरीद के उन्होंने पराली बहुत ज़्यादा बरीक करना पेगा। बरीक करके फिर उत्ते सानू तवियां चलानी पड़ेंगी, रूटावेट चलाना पेगा, कि उस वाहना बहुत मुश्किल। सानू उस लम्मा समा बहुत ज़्यादा चाहिए। पानी की खपत बहुत ज़्यादा, बिजली की खपत भी बहुत ज़्यादा होगी। 8 to 10 days लगातार पानी सानू छड़ना पेगा, तो घट तो घट भी साढ़ा 5,000 रुपया खर्चा आएगा। एक साइड से उन्होंने इकट्ठा कर दो, जिस तरह जानवर गोया वगैरह ये वो भर दौ, 2-4-6 महीने बाद खाद का रूप लै लें। अगर कटर फेर दिए, कटर फेरन तो बाद अगर एक मशीन आती है जीरो टिल्ट हैवी सीडर, वो दे नाल अगर बिजाई कर दौ तो फिर वाहन की जरूरत नहीं। खर्चा मिनीम है, इन्ना नहीं है भी यानी एवरेज 1,000 रुपया खर्चा बढ़। अगर प्रशासन बहुत ज़्यादा सख्ती कर दिता किसान से, तो फिर असं औखे सौखे हो गए उन्होंने सड़कों पर सुटांगे, तो शरारती अंसर अग लादा तो वह कई कई दिन रोड ही जाम रहेंगे। ये मल्चिंग होंगे जिसके नीचे जो है वो कई ऐसे कीड़े डिवेलप हो जाते हैं जो खेती बाड़ी के लिए फायदेमंद है। अगर पराली कट्ठी रही है जमीन उपजाऊ शक्ति वही है, जेकर असी पैली अग नहीं लाते तो वह उपजाऊ शक्ति वही है, वह बहुत ही लाहेवंद है साले लिए जिमीदार वास्ते। यही साड़ी अपील हाथ जोड़ के गौरमेंट को कि यदा कोई ना कोई हल जरूर कढ़िया जाए। जिस तरह भी अच्छा एग्रीकल्चर का काम चल रहा खेती का, उन्होंने असं रूटीन के सब्जियां भी बीज जाइए और साड़ी कणक की पैदावार भी ठीक हो। पराली सड़क के पिछे दो वड्डे मुख कारण ने, पहला कारण कि पंजाब का किसान की लापरवाही और दूसरा कारण इतों की सरकार की लापरवाही। किसान की यह लापरवाही है कि किसान अपने थोड़े जे समय के थोड़े जे पैसे बचाने के लालच वो अपनी धरती सड़न लग पाया, उस चीज़ों सड़न लग पाया जी जमीन की उपजाऊ शक्ति बढ़ाती है। जिथे वो रहा वो आले दुआले उन्हें सब तो वह प्रदूषित किया। एन जी टी तो दिल्ली की गल करती है, मैं गल करना कि पंजाब का किसान जिस पिंड रहा है वो जो अपने आले दुआले अग ला के इन्ना धुआं बालता है
ਅਤੇ ਉਹਦੇ ਆਪਣੇ ਬੱਚਿਆਂ 'ਤੇ ਉਹਦਾ ਕਿੰਨਾ ਅਸਰ ਹੈ ਉਹਨੂੰ ਇਹ ਸਭ ਤੋਂ ਪਹਿਲਾਂ ਤਾਂ ਇਹ ਸੋਚਣਾ ਪਊਗਾ। ਸਭ ਤੋਂ ਵੱਡਾ ਜਿਹਦਾ ਕਿਸੇ ਦਾ ਨੁਕਸਾਨ ਹੋ ਰਿਹਾ ਉਹ ਪੰਜਾਬ ਦੇ ਜ਼ਮੀਨਦਾਰ ਦਾ ਹੋ ਰਿਹਾ, ਉਹਦੀ ਜ਼ਮੀਨ ਦੀ ਸਿਹਤ ਦਾ ਨੁਕਸਾਨ ਹੋ ਰਿਹਾ, ਉਹਦੀ ਆਪਣੀ ਸਿਹਤ ਦਾ ਨੁਕਸਾਨ ਹੋ ਰਿਹਾ ਔਰ ਉਹਦੇ ਬੱਚਿਆਂ ਦੀ ਸਿਹਤ ਦਾ ਨੁਕਸਾਨ ਹੋ ਰਿਹਾ। ਔਰ ਇਸ ਸਾਰੇ ਵਾਸਤੇ ਕੌਣ ਜ਼ਿੰਮੇਵਾਰ ਹੈ? ਉਹ ਕਿਸਾਨ ਵੀ ਜ਼ਿੰਮੇਵਾਰ ਹੈ ਅਤੇ ਉਹ ਸਰਕਾਰ ਵੀ ਜ਼ਿੰਮੇਵਾਰ ਹੈ। ਸਰਕਾਰ ਇਸ ਕਰਕੇ ਜ਼ਿੰਮੇਵਾਰ ਹੈ ਕਿ ਸਰਕਾਰ ਨੂੰ ਪੰਜਾਬ ਦੇ ਕਿਸਾਨ ਤੋਂ ਝੋਨਾ ਤਾਂ ਚਾਹੀਦਾ ਪਰ ਉਹਦੀ ਪਰਾਲੀ ਸਾਂਭਣ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਜਾਂਦਾ। ਪੰਜਾਬ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਤਾਂ ਪੂਰੇ ਪੰਜਾਬ ਦਾ ਰਕਬਾ ਸਾਡਾ 27 ਲੱਖ ਹੈਕਟੇਅਰ ਜਿਹੜਾ ਰਕਬਾ ਉਹ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਆ ਅਤੇ ਬਾਸਮਤੀ ਦੀ ਕਾਸ਼ਤ ਕੀਤੀ ਜਾਂਦੀ ਆ। ਐਵਰੇਜ ਗੱਲ ਕਰਦੇ ਹਾਂ ਤਾਂ 20 ਤੋਂ ਲੈ ਕੇ 30 ਕੁਇੰਟਲ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਆ ਉਹ ਪਰਾਲੀ ਇੱਕ ਖੇਤ ਦੇ ਵਿੱਚੋਂ ਹੁੰਦੀ ਆ। ਜਦੋਂ ਇੱਕ ਖੇਤ ਦੇ ਵਿੱਚ ਆਪਾਂ ਪਰਾਲੀ ਮੈਨੇਜ ਕਰਦੇ ਹਾਂ ਉਹਨੂੰ ਏਰੀਏ ਦੇ ਹਿਸਾਬ ਨਾਲ ਕੁਛ ਬਲਾਕ ਸਾਡੇ ਇੱਦਾਂ ਦੇ ਜਿਨ੍ਹਾਂ 'ਚ ਸਬਜ਼ੀ ਹੁੰਦੀ ਆ ਉੱਥੇ ਸਾਡਾ ਪਰਾਲੀ ਨੂੰ ਮੈਨੇਜ ਕਰਨ ਵਾਸਤੇ ਕਮ ਸੇ ਕਮ 3500 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਖਰਚਾ ਹੁੰਦਾ ਇੱਕ ਖੇਤ ਦੇ ਵਿੱਚ। ਔਰ ਜਿੱਥੇ ਅਸੀਂ ਕਣਕ ਬੀਜਦੇ ਹਾਂ ਉੱਥੇ ਸਾਡਾ 1000 ਤੋਂ ਲੈ ਕੇ 2-2.5 ਹਜ਼ਾਰ ਰੁਪਈਏ ਤੱਕ ਜਿਹੜਾ ਉਹ ਖਰਚਾ ਆਉਂਦਾ। ਕਿਸਾਨ ਇਹੋ ਹੀ ਸਰਕਾਰ ਕੋਲ ਡਿਮਾਂਡ ਕਰ ਰਿਹਾ ਕਿ ਖਰਚਾ ਜਿਹੜਾ ਜ਼ਮੀਨਦਾਰ ਦਾ ਜਿਹੜਾ ਉਹ ਵੱਧਦਾ ਜਾ ਰਿਹਾ ਕਿਉਂਕਿ ਸਟਰਾਅ ਨੂੰ ਜੇ ਮੈਨੇਜ ਕਰਨਾ ਤਾਂ ਉਹਦੇ 'ਤੇ ਘੱਟ ਤੋਂ ਘੱਟ 3500 ਰੁਪਈਆ ਵੀ ਲੱਗਦਾ ਔਰ ਟਾਈਮ ਵੀ ਲੱਗਦਾ। ਇਹਦੇ 'ਚ ਸਰਕਾਰ ਨੂੰ ਕੁਛ ਨਾ ਕੁਛ ਕੰਪਨਸੇਸ਼ਨ ਜ਼ਰੂਰ ਦੇਣਾ ਚਾਹੀਦਾ। ਸਰਕਾਰ ਵੱਲੋਂ 125 ਕੈਂਪ ਅਸੀਂ ਪਿੰਡ ਲੈਵਲ 'ਤੇ ਲਾਏ ਨੇ, ਮੁੜ ਕੇ 9 ਕੈਂਪ ਅਸੀਂ ਬਲਾਕ ਲੈਵਲ 'ਤੇ ਲਾਏ ਨੇ ਅਤੇ ਉਹ ਜ਼ਿਲ੍ਹੇ ਲੈਵਲ ਦਾ ਕੈਂਪ ਬੜਾ ਵੱਡਾ ਲਾਇਆ ਗਿਆ। ਉੱਥੇ ਵੀ ਸਟਾਫ ਮੈਨੇਜਮੈਂਟ ਸੰਬੰਧੀ ਇੰਪਲੀਮੈਂਟ ਜਿਹੜੇ ਚੱਲਦੇ ਸੀਗੇ ਪੰਜਾਬ ਹਰਿਆਣਾ ਰਾਜਸਥਾਨ ਤੋਂ ਜਿਹੜੇ ਮੰਗਾ ਕੇ ਜ਼ਿਮੀਦਾਰਾਂ ਨੂੰ ਵਿਖਾਏ ਗਏ ਨੇ ਉਹ ਮੈਂ ਜ਼ਿਮੀਦਾਰਾਂ ਨੂੰ ਇੱਥੇ ਦੱਸਣਾ ਚਾਹੁੰਦਾ ਕਿ ਜਿਹਦੇ ਵਿੱਚ ਅਸੀਂ ਸਟਾਫ ਮੈਨੇਜਮੈਂਟ ਕਰ ਦਿੰਦੇ ਹਾਂ ਉੱਥੇ ਸਾਡਾ ਜਿਹੜਾ ਕਣਕ ਦਾ ਝਾੜ 2-4 ਕੁਇੰਟਲ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਵੱਧ ਹੁੰਦਾ। ਔਰ 1 ਸਾਲ ਬਾਅਦ ਸਾਨੂੰ ਜਿਹੜੀਆਂ ਖਾਦਾਂ ਨਾਈਟ੍ਰੋਜਨ ਜਿਹੜੀਆਂ ਖਾਦਾਂ ਨੇ ਜਾਂ ਦੂਜੀਆਂ ਖਾਦਾਂ ਨੇ ਉਹ ਵੀ ਘੱਟ ਵਰਤਣੀਆਂ ਪੈਂਦੀਆਂ ਨੇ। ਸੋ ਇਹਦੇ ਨਾਲ ਜ਼ਿਮੀਦਾਰ ਦਾ ਵੀ ਕਾਫੀ ਜਿਹੜਾ ਉਹ ਫਾਇਦਾ ਹੁੰਦਾ। ਜਿੱਦਾਂ ਅਸੀਂ ਪਿਛਲੇ ਸਾਲ ਇੱਥੇ ਟਰਾਇਲ ਕਰਾਏ ਨੇ ਆਲੂਆਂ ਵਾਲੇ ਖੇਤਾਂ ਦੇ ਵਿੱਚ 40-50 ਬੋਰੀਆਂ 1 ਏਕੜ ਦੇ ਮਗਰ ਵੱਧ ਜਿਹੜੀਆਂ ਉਹ ਨਿਕਲੀਆਂ ਨੇ। ਜ਼ਿਮੀਦਾਰ ਭਰਾਵਾਂ ਨੇ ਆਪਣੇ ਖੇਤਾਂ ਦੇ ਵਿੱਚੋਂ ਇੱਦਾਂ ਪਰਾਲੀ ਕੱਢ ਕੇ ਜਿਹੜੇ ਆ ਉਹ ਢੇਰਾਂ ਦੇ ਵਿੱਚ ਰੱਖੀ ਹੈ ਜਿੱਥੇ ਉਹਨਾਂ ਕੋਲ ਜਗ੍ਹਾ ਹੈਗੀ ਆ। ਸੋ ਇਸ ਵੀ 40% ਤੋਂ ਵੱਧ ਜਿਹੜਾ ਇਸ ਤਰੀਕੇ ਦੇ ਨਾਲ ਪਰਾਲੀ ਦਾ ਜਿਹੜਾ ਉਹ ਮੈਨੇਜ ਕੀਤਾ ਗਿਆ। ਇੱਕ ਅਸੀਂ ਨਵੀਂ ਮਸ਼ੀਨ ਐਗਰੀਕਲਚਰ ਮਹਿਕਮੇ ਨੇ ਬਹੁਤ ਮਿਹਨਤ ਕਰਕੇ ਪਿਛਲੇ 2 ਸਾਲਾਂ ਤੋਂ ਲੱਗੇ ਸਾਂ ਉਹ ਮਸ਼ੀਨ ਅਸੀਂ ਜਿਹੜੀ ਉਹ ਡਿਜ਼ਾਈਨ ਕੀਤੀ ਆ ਇਹਨਾਂ ਖੇਤਾਂ ਦੇ ਵਿੱਚ ਉਹ ਜਿਹੜੀ ਮਸ਼ੀਨ ਆ ਉਹ ਚਲਾਈ ਗਈ ਆ। ਔਰ ਦੇਖ ਸਕਦੇ ਜੇ ਤੁਸੀਂ ਉਸ ਮਸ਼ੀਨ ਨੇ 2-2 ਇੰਚੀ 2.5-2.5 ਇੰਚੀ ਦੇ ਟੋਟੇ ਕਰਕੇ ਔਰ ਪੂਰੇ ਖੇਤ ਦੇ ਵਿੱਚ ਮਿਲਾ ਦਿੱਤੇ ਸੀਗੇ। ਇਹ ਜਿਹੜੀ ਮਸ਼ੀਨ ਹੈ ਇੱਕ ਨਵਾਂ ਰੈਵਨਿਊਸ਼ਨ ਆਏਗਾ। ਸੋ ਇਹਦੇ ਨਾਲ ਸਾਡੇ ਜ਼ਿਮੀਦਾਰ ਜਿਹੜਾ ਉਹ ਖਰਚਾ ਘਟੇਗਾ ਔਰ ਉਹਦੇ ਨਾਲ ਸਾਡੇ ਸਟਾਫ ਬਹੁਤ ਵਧੀਆ ਤਰੀਕੇ ਨਾਲ ਖੇਤਾਂ ਦੇ ਵਿੱਚ ਮੈਨੇਜ ਹੋ ਜਾਏਗਾ। ਸਿਰਫ 35 ਹਾਰਸ ਪਾਵਰ ਦੇ ਟਰੈਕਟਰ ਹੀ ਜਿਹੜਾ ਇਸ ਮਸ਼ੀਨ ਨੂੰ ਚਲਾਉਂਦਾ ਔਰ 1 ਏਕੜ ਦੇ ਵਿੱਚ ਸਿਰਫ 4 ਲੀਟਰ ਜਿਹੜਾ ਉਹ ਡੀਜ਼ਲ ਲੱਗਦਾ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜਿਹੜੇ ਆ ਹੁਕਮ ਨੇ ਉਹਦੇ 'ਚ ਜਿਹੜਾ 2500 ਰੁਪਈਆ ਜੁਰਮਾਨਾ ਜੇ 2.5 ਏਕੜ ਤੋਂ ਵੱਧ ਜ਼ਮੀਨ ਹੈ ਅਤੇ 5000 ਰੁਪਈਆ ਜੁਰਮਾਨਾ ਜੇ 5 ਏਕੜ ਤੋਂ ਵੱਧ ਜ਼ਮੀਨ ਹੈਗੀ ਆ ਉਹਨੂੰ 15000 ਰੁਪਈਏ ਤੱਕ ਉਹ ਜੁਰਮਾਨਾ ਜਿਹੜਾ ਉਹ ਪਾਇਆ ਜਾਂਦਾ। ਤੁਸੀਂ ਵੇਖ ਰਹੇ ਜੋ ਕਿੱਦਾਂ ਦਾ ਮੌਸਮ ਖਰਾਬ ਹੋਇਆ, ਇਹ ਸਮੋਕ ਚੜੀ ਪਈ ਆ। ਸੋ ਇਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ, ਅੱਖਾਂ ਦੀਆਂ, ਸਕਿਨ ਦੀਆਂ। 12% ਆਫ ਦਾ ਪਾਪੂਲੇਸ਼ਨ ਇਜ਼ ਸਫਰਿੰਗ ਫਰੋਮ ਅਸਥਮਾ ਐਂਡ ਦਿਸ ਹੈਜ਼ ਬੀਨ ਕੰਸੀਡਰਡ ਟੂ ਬੀ ਦਾ ਮੇਜਰ ਕੌਜ਼ ਆਫ ਐਬਸੈਂਟਿਜ਼ਮ ਇਨ ਦਾ ਸਕੂਲਸ। ਡਰੌਪ ਬਰਨਿੰਗ ਸ਼ੁੱਡ ਬੀ ਵਨ ਆਫ ਦਾ ਮੇਜਰ ਫੈਕਟਰਸ ਇਨ ਦਿਸ ਬਿਕੋਜ਼ ਦਿਸ ਇਜ਼ ਅਫੈਕਟਿੰਗ ਦਾ ਸਿਟੀ ਇਟਸੈਲਫ। ਇਟਸ ਅ ਬਿਗ ਹਿਊਜ ਨੰਬਰ। ਪਹਿਲਾਂ ਇਹ ਦੇਖਿਆ ਗਿਆ ਸੀ ਵੀ ਜਿਹੜੀਆਂ ਅੱਖਾਂ ਦੀ ਐਲਰਜੀਜ਼ ਨੇ ਉਹ ਜ਼ਿਆਦਾ ਸ਼ਹਿਰ ਦੇ ਵਿੱਚ ਹੀ ਕਾਮਨ ਨੇ, ਪਿੰਡਾਂ ਦੇ ਵਿੱਚ ਸਾਫ਼ ਸੁਥਰਾ ਇਨਵਾਇਰਮੈਂਟ ਹੋਣ ਕਰਕੇ ਅੱਖਾਂ ਦੀਆਂ ਐਲਰਜੀਜ਼ ਬਹੁਤ ਘੱਟ ਸੀ। ਪਰ ਹੁਣ ਸਾਡੇ ਕੋਲ ਆਲਮੋਸਟ ਡੇਲੀ ਕਾਫੀ ਪੇਸ਼ੈਂਟ ਪਿੰਡਾਂ ਦੇ ਵੀ ਆ ਰਹੇ ਨੇ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਜਲਣ ਜਾਂ ਐਲਰਜੀ ਦੇ ਨਾਲ ਜਿਹੜੀਆਂ ਰਿਲੇਟਡ ਪ੍ਰੋਬਲਮਸ ਨੇ ਉਹ ਕਾਫੀ ਨੇ। ਫਾਰਮਰ ਸਲੰਗ ਉਹਨੂੰ ਕਹਿੰਦੇ ਹਾਂ ਅਸੀਂ, ਦੈਟ ਇਜ਼ ਨੋਨ ਐਜ਼ ਹਾਈਪਰ ਸੈਂਸਿਟੀਵਿਟੀ ਨੀਮੋਨਾਈਟਸ। ਉਹਦੀ ਪ੍ਰੈਵਲੈਂਸ ਜਿਹੜੀ ਹੈ ਇਸ ਦੇ ਇਸ ਦੌਰਾਨ ਜਿਹੜੀ ਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਸਪੈਸ਼ਲੀ ਇਨ ਦੀਸ ਮੰਥਸ ਐਂਡ ਦ ਹਾਰਵੈਸਟਿੰਗ ਮੰਥਸ ਜਿਹੜੇ ਅਪ੍ਰੈਲ ਔਰ ਮੇ ਦੇ ਵਿੱਚ। ਉਹ ਫਿਰ ਪੇਸ਼ੈਂਟਸ ਜਿਹੜੇ ਸਾਡੇ ਹੋਸਪਿਟਲਸ ਦੇ ਵਿੱਚ ਇਨਫਲਕਸ ਜਿਹੜੀ ਹੈ ਬਹੁਤ ਜ਼ਿਆਦਾ ਹੋ ਜਾਂਦੀ ਹੈ ਉਹਨਾਂ ਦੇ ਨਾਲ। ਅੱਖਾਂ ਦੀ ਐਲਰਜੀ ਜੇ ਲੰਬਾ ਟਾਈਮ ਰਹਿੰਦੀ ਹੈ ਤਾਂ ਅੱਖਾਂ ਦੇ ਵਿੱਚ ਡਰਾਈਨੈਸ ਹੋਣ ਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ। ਉਹ ਜਿਹੜਾ ਡਰਾਈ ਆਈ ਡਿਜ਼ੀਜ਼ ਜਿਹਨੂੰ ਆਪਾਂ ਕਹਿੰਦੇ ਹਾਂ, ਡਰਾਈ ਆਈ ਡਿਜ਼ੀਜ਼ ਈਵਨ ਜੇ ਲੰਬਾ ਟਾਈਮ ਡਰਾਈ ਆਈ ਰਹੇ ਤਾਂ ਬਲਾਈਂਡਨੈਸ ਵੀ ਕਾਜ਼ ਕਰ ਸਕਦੀ ਆ। ਸਾਡੇ ਕੋਲ ਅਕਿਊਟ ਸਵੀਅਰ ਅਸਥਮਾ ਦੇ ਪੇਸ਼ੈਂਟਸ ਜਿਹੜੇ ਆ ਉਹਨਾਂ ਦਾ ਨੰਬਰ ਜਿਹੜਾ ਉਹ ਇਨਕਰੀਜ਼ ਹੋ ਜਾਂਦਾ ਵਿਚ ਰਿਕੁਆਇਰ ਹੋਸਪਿਟਲਾਈਜੇਸ਼ਨ ਇਨ ਦਾ ICU। ਸੋ ICU ਵਿੱਚ ਡੈਫੀਨੇਟਲੀ ICU ਇੰਡਿਊਸਡ ਇਨਫੈਕਸ਼ਨਸ ਵੀ ਹੋਣ ਦੇ ਚਾਂਸਿਸ ਜ਼ਿਆਦਾ ਹੁੰਦੇ ਆ, ਵਿਚ ਇਨਕਰੀਜ਼ ਦੀ ਮੋਰਟੈਲਿਟੀ ਆਫ ਦਾ ਪੇਸ਼ੈਂਟ। ਫਿਊਚਰ ਜਿਹੜਾ ਇਹਦੇ ਨਾਲ ਡਾਰਕ ਹੋ ਰਿਹਾ ਸਾਡਾ ਐਜ਼ ਫਾਰ ਐਜ਼ ਹੈਲਥ ਇਜ਼ ਕੰਸਰਨਡ। ਦੇਖੋ ਜੀ ਗੱਲ, 1 ਕਿੱਲੇ ਦੇ ਪਰਾਲੀ 'ਚ ਸਾੜਨਾ ਲਗਭਗ 30 ਕਿਲੋ ਯੂਰੀਆ
5.5 ਕਿਲੋ ਡੀ ਏ ਪੀ ਅਤੇ 55 ਕਿਲੋ ਪੋਟਾਸ਼ ਜਿਹੜੀ ਖਾਦ ਸੜ ਜਾਂਦੀ। ਜਿਹੜੇ ਝੋਨੇ ਦੀ ਉਹਦਾ ਨਾੜ ਦੇ ਵਿੱਚ ਜਿਹੜਾ ਜਿੱਦਾਂ ਨਾਈਟ੍ਰੋਜਨ, ਸਲਫਰ, ਪੋਟਾਸ਼, ਫਾਸਫੋਰਸ ਇਹ ਆਕਸੀਜਨ ਨਾਲ ਕਰਕੇ ਰਿਐਕਸ਼ਨ ਕਰਕੇ ਅਤੇ ਕਾਰਬਨ ਮੋਨੋਆਕਸਾਈਡ ਬਣਾ ਦਿੰਦੇ ਆ, ਕਾਰਬਨ ਡਾਈਆਕਸਾਈਡ ਬਣਾ ਦਿੰਦੇ ਆ, ਸਲਫਰ ਡਾਈਆਕਸਾਈਡ ਬਣਾ ਦਿੰਦੇ ਆ, ਨਾਈਟ੍ਰੋਜਨ ਦੇ ਆਕਸਾਈਡ ਜਿਹੜੇ ਬਣ ਜਾਂਦੇ ਆ, ਅਤੇ ਇਹ ਜਿਹੜੀ ਸਿਹਤ ਲਈ ਬੜੇ ਹਾਨੀਕਾਰਕ ਹੁੰਦੇ ਆ। ਦਰਬਾਰ ਸਾਹਿਬ ਦੇ ਲਾਗੇ ਅਸੀਂ ਲਵਾਇਆ ਆ ਮਨੀਟਰ, ਕੀਤ ਕਰਦੇ ਹਾਂ ਜੀ। ਉਸ ਦੇ ਮੁਤਾਬਕ ਜਦੋਂ ਜਿਹੜੀ ਸਭ ਤੋਂ ਵੱਧ ਜਿਹੜੀ ਸਟਬਲ ਬਰਨਿੰਗ ਜਦੋਂ ਪੀਕ 'ਤੇ ਹੁੰਦੀ ਆ ਉਦੋਂ ਉਹਦਾ ਇੰਡੈਕਸ ਜਿਹੜਾ ਉਦੋਂ 412 ਆਇਆ ਸੀ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ 30 ਬਣਾਈਆਂ ਸੀ ਕਮੇਟੀਆਂ, ਜਿਨ੍ਹਾਂ ਦੇ ਵਿੱਚ ਇੱਕ ਲਿਆ ਸੀ ਐਗਰੀਕਲਚਰ ਦਾ ਆਦਮੀ, ਇੱਕ ਪੁਲਿਸ ਦਾ ਅਤੇ ਇੱਕ ਰੈਵਨਿਊ ਦਾ। ਇਹ ਜਿਹੜੀਆਂ ਇੰਪਲੀਮੈਂਟੇਸ਼ਨ ਕਰਨ ਵਾਸਤੇ 30 ਜਿਹੜੀਆਂ ਟੀਮਾਂ ਬਣਾਈਆਂ ਗਈਆਂ ਸੀ, ਅਤੇ ਉਹਨਾਂ ਟੀਮਾਂ ਨੂੰ ਜਿਹੜੇ ਏਰੀਏ ਕਾਨੂੰਗੋ ਵਾਈਜ਼ ਦਿੱਤੇ ਗਏ ਸੀ ਵੀ ਜਿਹੜੇ ਜਿਹੜੇ ਏਰੀਏ ਦੇ ਵਿੱਚ ਸਟਬਲ ਬਰਨਿੰਗ ਹੁੰਦੀ ਆ ਇਹ ਟੀਮ ਜਿਹੜੀ ਰਿਪੋਰਟ ਕਰੇਗੀ। ਅਗਰ ਮੈਂ ਅੱਗ ਨਹੀਂ ਲਾ ਰਿਹਾ ਤਾਂ ਮੈਂ ਆਪਣੀ ਆਤਮਾ ਦੇ ਤੌਰ 'ਤੇ ਜਾਂ ਆਪਣੇ ਲੈਵਲ 'ਤੇ ਨਹੀਂ ਲਾ ਰਿਹਾ, ਅਦਰਵਾਈਜ਼ ਮੈਨੂੰ ਕੋਈ ਸਮਝਾਉਣ ਲਈ ਜਾਂ ਦੱਸਣ ਲਈ ਕੋਈ ਨਹੀਂ। ਆਸ ਪਾਸ ਕਿਸਾਨ ਅੱਗ ਵੀ ਲਾ ਰਹੇ ਤਾਂ ਕੋਈ ਦੇਖਣ 'ਤੇ ਆਉਂਦਾ ਨਹੀਂ। ਜਿਹੜਾ ਸਰਕਾਰੀ ਮੁਲਾਜ਼ਮ ਅੱਜ ਤੀਕ ਕੋਈ ਪੈਲੀਆਂ ਦੇ ਵਿੱਚ ਖੇਤਾਂ 'ਚ ਨਹੀਂ ਆਇਆ, ਉਹਨਾਂ ਕੁਛ ਨਹੀਂ ਦੱਸਿਆ ਕਿ ਇਹਦਾ ਅੱਗ ਨਾ ਲਾਓ, ਇਹਦਾ ਇਹ ਹੱਲ ਹੈਗਾ, ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਕੱਢਿਆ। ਜੇ ਤੁਸੀਂ ਸਰਕਾਰ ਅਤੇ ਉਹਨਾਂ ਸੰਬੰਧਿਤ ਮਹਿਕਮਿਆਂ ਨਾਲ ਗੱਲ ਕਰੋਗੇ ਜਿਨ੍ਹਾਂ ਦਾ ਕੰਮ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣਾ ਹੈ, ਤਾਂ ਉਹ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਗੱਲਾਂ ਸੁਣਾਉਣਗੇ ਕਿ ਆਪਾਂ ਇਸ ਸਾਲ ਬਹੁਤ ਕੰਮ ਕੀਤਾ ਅਤੇ ਅਸੀਂ ਬਹੁਤ ਹੀ ਜਗ੍ਹਾ 'ਤੇ ਪਰਾਲੀ ਨੂੰ ਅੱਗ ਲਾਉਣ ਤੋਂ ਰੋਕ ਲਿਆ। ਪਰ ਅਸਲ ਜ਼ਮੀਨੀ ਹਕੀਕਤ ਇਹ ਹੈ ਕਿ ਹਰ ਪਿੰਡ ਵਿੱਚ ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈ, ਔਰ ਇਹਦਾ ਉੱਠਦਾ ਹੋਇਆ ਜਿਹੜਾ ਧੂੰਆਂ ਉਹ ਸਾਡੀ ਸਾਰਿਆਂ ਦੀ ਸਿਹਤ ਵਾਸਤੇ ਐਡਾ ਕਿ ਨੁਕਸਾਨਦੇਹ ਹੈ ਕਿ ਜਿਹਦੀ ਜਵਾਬਦੇਹੀ ਨਾ ਤਾਂ ਕਿਸਾਨ ਕੋਲ ਹੈ ਅਤੇ ਨਾ ਹੀ ਸਰਕਾਰ ਕੋਲ ਹੈ। The solution to this problem is only possible if the government provides financial assistance to the farmers, and this financial assistance should not be in the shape of bonus with the minimum support price of paddy. Rather, the government needs to designate some places like anaj mandis where the farmers can bring their stubble, and the government purchases that stubble at a price which is being demanded as bonus. Government can also make such arrangements where the National Rural Employment Guarantee Scheme can be linked with the disposal of stubble by small farmers. Government should also financially assist the entrepreneurs who can set up industries which use stubble as a raw material or as a fuel, as the carbon content of stubble is markedly high. Further, the cooperative societies in the rural areas of Punjab must be strengthened and should be provided with such machinery on subsidy which can dispose stubble on fields. Government must consider of setting up such facilities where the stubble can be put into use for producing electricity, and the farmers, they must think that rupees 1000 is not a big deal to save the environment. This problem can only be tackled if all the stakeholders take up their responsibility proactively. The way the farmer community is treating their soil, it may be like killing a goose for golden eggs rather than egg a day. The government must understand that its department is responsible for checking the menace of stubble burning. They have to show more aggression, and this aggression should be towards educating the farmers, not penalizing them. Till that happens, all of us will have to chew the venom.